ਹਾਂਜੀ, ਪਿਛਲੇ 1 ਮਹੀਨੇ ਤੋਂ ਅਸੀਂ ਅੰਕਲ ਜੀ ਨੂੰ MYL 8AM ਦੇ ਕੇ ਪ੍ਰੋਡਕਟ ਦੇ ਕੇ ਗਏ ਸੀ। ਆਓ ਉਹਨਾਂ ਦੇ ਰਿਜ਼ਲਟ ਬਾਰੇ ਪੁੱਛਦੇ ਹਾਂ ਅੰਕਲ ਜੀ ਤੋਂ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ੍ਰੀ ਅਕਾਲ ਬੇਟੇ। ਹਾਂਜੀ, ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਬਿਲੋਂਗ ਕਰਦੇ ਹੋ? ਮਾਸਟਰ ਗੁਰਦੇਵ ਸਿੰਘ ਨੰਗਲ ਕਲਾਂ ਤੋਂ, ਮਾਨਸਾ ਜ਼ਿਲ੍ਹਾ। ਅੱਛਾ ਜੀ, ਠੀਕ ਹੈ ਜੀ। ਸਾਡੇ ਇਹ ਪ੍ਰੋਡਕਟ ਯੂਜ਼ ਕਰਨ ਤੋਂ ਪਹਿਲਾਂ ਤੁਹਾਨੂੰ ਕੀ ਪ੍ਰੋਬਲਮ ਸੀ? ਮੈਨੂੰ ਖਾਸੇ ਦੇਰ ਤੋਂ ਮਤਲਬ ਜਿਹੜੀ ਖਾਂਸੀ ਦੀ ਪ੍ਰੋਬਲਮ ਸੀ ਅਤੇ ਗਦੂਦਾਂ ਦੀ ਸੀ, ਗੋਡਿਆਂ ਦੀ ਸੀ। ਓਕੇ। ਅਤੇ ਮੈਂ ਇਹ ਦਵਾਈ ਖਾਧੀ ਹੈ ਅਤੇ ਦਵਾਈ ਨਾਲ ਮੈਨੂੰ ਬਹੁਤ ਆਰਾਮ ਹੈਗਾ, ਇਹਦਾ 70-80% ਤਕਰੀਬਨ ਆਰਾਮ ਹੈਗਾ। ਮਹੀਨਾ ਕੁ ਹੋ ਗਿਆ ਖਾਧਿਆਂ ਨੂੰ ਮਤਲਬ, ਅਤੇ ਮੈਨੂੰ ਬਹੁਤ ਅੱਛੀ ਲੱਗੀ ਇਹ। ਕੋਈ ਸਾਈਡ ਇਫੈਕਟ ਨਹੀਂ, ਕੋਈ ਹੋਰ ਨਹੀਂ, ਕਿਉਂਕਿ ਸਾਰੀ ਦੇਸੀ ਦਵਾਈ ਹੈ, ਜਿਹੜੀਆਂ ਬੂਟਿਆਂ ਤੋਂ ਬਣੀ ਹੋਈ ਹੈ, ਅਤੇ ਮੈਨੂੰ ਬਹੁਤ ਚੰਗੀ ਲੱਗੀ ਹੈ। ਅੱਛਾ ਜੀ, ਇਹ ਲੈਣ ਤੋਂ ਤੁਸੀਂ ਪਹਿਲਾਂ ਕੋਈ ਅੰਗਰੇਜ਼ੀ ਦਵਾਈਆਂ ਵੀ ਲਈਆਂ ਸੀ? ਅੰਗਰੇਜ਼ੀ ਬਹੁਤ ਲਈਆਂ ਸੀ, ਕੋਈ ਠੀਕ ਨਹੀਂ ਆਇਆ ਸੀ। 2-4 ਦਿਨ ਠੀਕ ਹੋ ਜਾਣਾ, ਫਿਰ ਹੋਰ ਲੈਣੀ ਪੈਂਦੀ, ਫਿਰ ਹੋਰ ਐਂਟੀਬਾਇਓਟਿਕ ਲਏ, ਕੋਈ ਦੇਖੀ ਆਪਣਾ ਲਾਭ ਉਹਦੇ ਨਾਲ ਠੀਕ ਨਹੀਂ ਹੋਇਆ। ਠੀਕ ਹੈ ਜੀ। ਜੋ ਇਹ ਤੁਹਾਡੀ ਵੀਡੀਓ ਦੇਖ ਰਹੇ ਨੇ ਲੋਕ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਇਹ ਭਾਈ ਦੇਸੀ ਦਵਾਈ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਜਿਹਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਹੈ ਉਹ ਜ਼ਰੂਰ ਲਓ, ਅਤੇ ਇਮਿਊਨਿਟੀ ਵੀ ਹੈਗੀ ਹੈ ਇਹਦੀ। ਜੇ ਕੋਈ ਦੇਖੀ ਨਹੀਂ ਵੀ ਬਿਮਾਰੀ ਕਿਸੇ ਨੂੰ, ਤਾਂ ਇਹ ਬਿਮਾਰੀਆਂ ਤੋਂ ਮਤਲਬ ਦੇਖੀ ਆਪਣਾ ਤਾਕਤਵਰ ਵੀ ਬਣਾਉਂਦੀ ਹੈ ਸਰੀਰ ਨੂੰ, ਤਾਂ ਜੋ ਉਹਦੇ ਵਿੱਚ ਜਾਣੀ ਬਿਮਾਰੀ ਸਹਿਣ ਦੀ ਜਾਣੀ ਦੇਖੀ ਸ਼ਕਤੀ ਆ ਜਾਂਦੀ ਹੈ।